ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮਾਨ ਫੂਡ ਰੈਸਪੀ ਤੇ। ਅੱਜ ਦੀ ਵੀਡੀਓ ਬਹੁਤ ਹੀ ਸਪੈਸ਼ਲ ਵੀਡੀਓ ਹੈ। ਬਦਲਦੇ ਮੌਸਮ ਵਿੱਚ ਹੋਣ ਵਾਲੀਆਂ ਬਿਮਾਰੀਆਂ ਜਿਵੇਂ ਖੰਘ, ਜ਼ੁਕਾਮ, ਬੁਖਾਰ ਹੁਣ ਆਮ ਜੀ ਗੱਲ ਹੈ। ਬਦਲਦੇ ਮੌਸਮ ਵਿੱਚ ਬੱਚੇ ਤੋਂ ਲੈ ਕੇ ਬਜ਼ੁਰਗ ਵੀ ਖੰਘ, ਜ਼ੁਕਾਮ, ਬੁਖਾਰ ਦਾ ਸ਼ਿਕਾਰ ਹੋ ਜਾਂਦੇ ਨੇ। ਆਪਣੀ ਇਮਿਊਨਿਟੀ ਕਮਜ਼ੋਰ ਹੋ ਜਾਂਦੀ ਹੈ, ਜਿਸ ਨਾਲ ਆਪਾਂ ਨੂੰ ਖੰਘ, ਜ਼ੁਕਾਮ ਜਲਦੀ ਹੀ ਹੋ ਜਾਂਦਾ ਹੈ। ਇਮਿਊਨਿਟੀ ਨੂੰ ਵਧਾਉਣ ਲਈ ਅੱਜ ਆਪਾਂ ਕਾੜਾ ਬਣਾ ਕੇ ਤਿਆਰ ਕਰਾਂਗੇ। ਇਹ ਕਾੜਾ ਆਪਣੇ ਸਰੀਰ ਨੂੰ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਪ੍ਰਦਾਨ ਕਰੇਗਾ। ਕਾੜਾ ਬਣਾਉਣ ਦੀ ਰੈਸਪੀ ਸ਼ੁਰੂ ਕਰਦੇ ਹਾਂ। ਵੀਡੀਓ ਨਾਲ ਐਂਡ ਤੱਕ ਜੁੜੇ ਰਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਪੈਨ ਨੂੰ ਗੈਸ ਉੱਪਰ ਰੱਖ ਲੈ। ਇਸ ਵਿੱਚ ਆਪਾਂ 4 ਕੱਪ ਪਾਣੀ ਪਾ ਦੇਵਾਂਗੇ। ਜਿੰਨਾ ਆਪਾਂ ਕਾੜਾ ਤਿਆਰ ਕਰਨਾ ਹੈ ਉਸ ਤੋਂ ਦੁੱਗਣਾ ਪਾਣੀ ਲੈਣਾ ਹੈ। ਮੈਂ 2 ਕੱਪ ਕਾੜਾ ਤਿਆਰ ਕਰਨਾ ਹੈ, ਇਸ ਲਈ ਮੈਂ 4 ਕੱਪ ਪਾਣੀ ਦੇ ਪਾ ਦੇਵਾਂਗੀ। ਪਾਣੀ ਨੂੰ ਆਪਾਂ ਗਰਮ ਕਰ ਲਵਾਂਗੇ। ਸਾਰੀਆਂ ਚੀਜ਼ਾਂ ਐਡ ਕਰਕੇ ਆਪਾਂ ਪਾਣੀ ਨੂੰ ਚੰਗੀ ਤਰ੍ਹਾਂ ਰਿਝਾ ਲੈਣਾ ਤਾਂ ਜੋ ਇਹ ਅੱਧਾ ਰਹਿ ਜਾਵੇ। ਪਾਣੀ ਗਰਮ ਹੋ ਗਿਆ। ਹੁਣ ਇਸ ਵਿੱਚ ਆਪਾਂ 1 ਟੁਕੜਾ ਮਲੱਠੀ ਦਾ ਪਾ ਦੇਵਾਂਗੇ। ਇਸ ਨੂੰ ਹਲਕਾ ਜਿਹਾ ਕੁੱਟ ਲੈਣਾ। ਮਲੱਠੀ ਆਪਾਂ ਨੂੰ ਬੰਸਾਰੀ ਦੀ ਦੁਕਾਨ ਤੋਂ ਆਸਾਨੀ ਨਾਲ ਮਿਲ ਜਾਂਦੀ ਹੈ। ਮਲੱਠੀ ਛੋਟੇ ਬੱਚਿਆਂ ਨੂੰ ਖੰਘ, ਛਾਤੀ ਜਾਮ ਹੋਣ ਤੋਂ ਵੀ ਬਚਾਉਂਦੀ ਹੈ। ਮਲੱਠੀ ਚੱਬਣ ਨਾਲ ਆਪਣੇ ਗਲੇ ਦੀ ਖਾਰਸ਼ ਵੀ ਠੀਕ ਹੁੰਦੀ ਹੈ। ਹੁਣ ਇਸ ਵਿੱਚ ਆਪਾਂ 1 ਟੁਕੜਾ ਦਾਲਚੀਨੀ ਦਾ ਪਾ ਦੇਵਾਂਗੇ। ਦਾਲਚੀਨੀ ਬਦਲਦੇ ਮੌਸਮ ਵਿੱਚ ਹੋਣ ਵਾਲੇ ਖੰਘ, ਜ਼ੁਕਾਮ, ਠੰਡ, ਬੁਖਾਰ ਨੂੰ ਬਹੁਤ ਹੀ ਜਲਦੀ ਠੀਕ ਕਰ ਦਿੰਦੀ ਹੈ। ਦਾਲਚੀਨੀ ਨੂੰ ਪਹਿਲਾਂ ਧੋ ਲੈਣਾ ਹੈ। 1 ਟੁਕੜਾ ਹਲਦੀ ਪਾ ਦੇਵਾਂਗੇ। ਇਸ ਨੂੰ ਪਹਿਲਾਂ ਧੋ ਲਿਆ ਸੀ ਮੈਂ। ਹਲਦੀ ਬਹੁਤ ਗੁਣਾਂ ਨਾਲ ਭਰਪੂਰ ਹੁੰਦੀ ਹੈ। ਹਲਦੀ ਸਰੀਰ ਵਿਚਲੇ ਹਰ ਤਰ੍ਹਾਂ ਦੇ ਦਰਦ ਦਾ ਇਲਾਜ ਕਰਦੀ ਹੈ। ਜੇਕਰ ਕੱਚੀ ਹਲਦੀ ਨਾ ਹੋਵੇ ਤਾਂ ਤੁਸੀਂ ਹਲਦੀ ਪਾਊਡਰ ਵੀ ਲੈ ਸਕਦੇ ਹੋ। 1 ਟੁਕੜਾ ਅਦਰਕ ਦਾ ਪਾ ਦੇਵਾਂਗੇ। ਅਦਰਕ ਦੀ ਜਗ੍ਹਾ ਤੁਸੀਂ ਸੁੰਡ ਪਾਊਡਰ ਵੀ ਲੈ ਸਕਦੇ ਹੋ। 5 ਕਾਲੀਆਂ ਮਿਰਚਾਂ ਪਾ ਦੇਵਾਂਗੇ। 2 ਹਰੀ ਇਲਾਇਚੀ, ਹਰੀ ਇਲਾਇਚੀ ਦੇ ਮੂੰਹ ਖੋਲ ਦੇਣੇ ਆ। 2 ਲੌਂਗ। ਇਹਨਾਂ ਸਾਰੀਆਂ ਚੀਜ਼ਾਂ ਨਾਲ ਆਪਣੀ ਇਮਿਊਨਿਟੀ ਸਟਰੋਂਗ ਹੁੰਦੀ ਹੈ। ਹੁਣ ਆਪਾਂ ਗੈਸ ਦਾ ਸੇਕ ਮੀਡੀਅਮ ਕਰ ਦੇਵਾਂਗੇ। ਸਾਰੀਆਂ ਚੀਜ਼ਾਂ ਆਪਾਂ ਐਡ ਕਰ ਦਿੱਤੀਆਂ ਨੇ। ਮੀਡੀਅਮ ਸੇਕ ਤੇ ਇਸ ਨੂੰ ਆਪਾਂ 7-8 ਮਿੰਟ ਲਈ ਪਕਾ ਲਵਾਂਗੇ। ਕਾੜੇ ਨੂੰ ਆਪਾਂ ਮੀਡੀਅਮ ਸੇਕ ਤੇ 8 ਮਿੰਟ ਲਈ ਰਿਝਾ ਲਿਆ। ਕਾੜਾ ਆਪਣਾ ਬਣ ਕੇ ਤਿਆਰ ਹੈ। ਸਾਰੀਆਂ ਚੀਜ਼ਾਂ ਦਾ ਅਸਰ ਪਾਣੀ ਵਿੱਚ ਚੰਗੀ ਤਰ੍ਹਾਂ ਚਲਿਆ ਗਿਆ। ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ। ਕਾੜੇ ਨੂੰ ਆਪਾਂ ਗਰਮਾ ਗਰਮ ਹੀ ਸਰਵ ਕਰਾਂਗੇ। ਗਰਮਾ ਗਰਮ ਕਾੜੇ ਨੂੰ ਹੀ ਹੁਣ ਆਪਾਂ ਕੱਪ ਵਿੱਚ ਪੁਣ ਲਵਾਂਗੇ। ਕਾੜੇ ਨੂੰ ਆਪਾਂ ਕੱਪ ਵਿੱਚ ਪੁਣ ਲਿਆ। ਹੁਣ ਇਸ ਵਿੱਚ ਆਪਾਂ 2 ਚੀਜ਼ਾਂ ਹੋਰ ਐਡ ਕਰ ਦੇਵਾਂਗੇ। ਅੱਧੇ ਨਿੰਬੂ ਦਾ ਰਸ, 1 ਚਮਚ ਸ਼ਹਿਦ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਸ਼ਹਿਦ ਨਾਲ ਆਪਾਂ ਨੂੰ ਖੰਘ, ਜ਼ੁਕਾਮ ਤੋਂ ਰਾਹਤ ਮਿਲਦੀ ਹੈ। ਸ਼ਹਿਦ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਕਾੜਾ ਆਪਣਾ ਬਣ ਕੇ ਤਿਆਰ ਹੈ। ਕਾੜੇ ਨੂੰ ਆਪਾਂ ਗਰਮ ਗਰਮ ਹੀ ਪੀ ਲੈਣਾ। ਇਹ ਕਾੜਾ ਆਪਣੀ ਇਮਿਊਨਿਟੀ ਨੂੰ ਸਟਰੋਂਗ ਕਰੇਗਾ। ਬਦਲਦੇ ਮੌਸਮ ਵਿੱਚ ਹੋਣ ਵਾਲੇ ਖੰਘ, ਜ਼ੁਕਾਮ, ਬੁਖਾਰ ਤੋਂ ਛੁਟਕਾਰਾ ਮਿਲੇਗਾ। ਕਾੜੇ ਨੂੰ ਜੇਕਰ ਤੁਸੀਂ ਸਵੇਰੇ ਸ਼ਾਮ 2 ਟਾਈਮ ਪੀਂਦੇ ਹੋ ਤਾਂ ਤੁਹਾਨੂੰ ਖੰਘ, ਜ਼ੁਕਾਮ, ਬੁਖਾਰ ਨਹੀਂ ਹੋਵੇਗਾ। ਤੁਹਾਡੇ ਸਰੀਰ ਵਿੱਚ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਵੱਧ ਜਾਵੇਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਹੋਰ ਵੀਡੀਓਜ਼ ਦੇਖਣ ਲਈ ਮੇਰੇ ਫੇਸਬੁੱਕ ਪੇਜ ਨੂੰ ਫੋਲੋ ਤੇ YouTube ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਨਾਲ ਹੀ ਬੈਲ ਆਈਕਨ ਵਾਲਾ ਬਟਨ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਵੀਡੀਓ ਨਾਲ ਐਂਡ ਤੱਕ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ।